ਬਣਨਾ ਪਿਆ ਯਾਰ ਟੇਬਲ ਨਾ ਮੈਂ ਲੱਕੜ ਤੇ ਮੇਰੀ ਦੁਕਾਨ ਦੇ ਵਿੱਚ ਨਵਾਂ ਤੇ ਬਣ ਵੀ ਕਰ ਦੀ ਨਹੀਂ ਉਸ ਇਹ ਤਾਂ ਮਜ਼ਾਕ ਕਰਨ ਦੇ ਵਿੱਚ ਹੁਣ ਪਹਿਲਾਂ 13.5 ਮੇਰੀ ਮਰਜ਼ੀ ਹੈ ਪਿੰਡਣਾ ਦੁਕਾਨਾਂ ਨਹੀਂ ਪਛਾਣੇ ਉਹ ਮੈਨੂੰ ਪਤਾ ਸੀ ਉਹਦੇ ਕੋਈ ਚਾਹ ਕੰਪਨੀ ਦਾ ਅਸੀਂ ਰੋਜ਼ ਚੱਲਦੇ ਰਹੇ ਹੁੰਦਾ ਨਹੀਂ ਚੱਲਦੇ ਆ ਰਾਹ ਨਹੀਂ ਪਤਾ ਮੰਮੀ ਦਾ ਤਾਂ ਪਤਾ ਹੈ ਤੇ ਉਹ ਜੇ ਕੋਈ ਫਿਰ ਕਿੱਥੇ ਕਹੇ ਸੱਜਣ ਕੋ ਸੈੱਟ ਲੈ ਆਓ ਕੁਰਸੀਆਂ ਵਿੱਚ ਕੀ ਹੁੰਦਾ ਇਹ ਨਾ you want to ਨਹੀਂ ਤਾਂ ਮੰਡੀ ਆ ਚੁੱਕਿਆ ਮੈਂ ਤਾਂ ਸਹੀ ਹੈ ਸਾਹਮਣੇ ਵੀ ਕੰਪਲੀਟ ਮੈਂ ਨਾ ਕੋਈ 50,000 ਦੇਣਾ ਹੈ ਜੀ ਪਿੰਡ ਵੀ ਬੜਾ ਵੇਚ ਜਾਂਦਾ ਪਿੰਡ ਕਿਹੜਾ ਖਾਣ ਯਾਰ ਲੋੜ ਅਸਰ ਖਾਂਦਾ ਹੈ ਵਾਲੀ ਗੱਲ ਇਹ ਕਿ ਉਹ ਦੁਕਾਨਦਾਰੀ ਬਣਾ ਕੇ ਅਸਰ ਖਾਂਦਾ ਕਗਰ ਨਾਲ ਮੈਂ ਕਰਦਾ ਕਰਦਾ ਉਹ ਤੋਂ ਦੁਕਾਨ हाँ जी हाँ जी निराश से है तो नदी मोरी बना है ये चलाना नहीं को रही हो दाल को तो दिल नहीं करता किन्ने का है मैं 1.5 लाख मॉडल में आगे लाख भी लग जाए 80 भी लग नहीं की बोलना मतलब बाद आवाज नहीं गैप होंगी मैं कहना उनको लेवा के अगर की हिसाब से कि नहीं पेट के होगा कि बात बात कर डबल होया भी कम है ध्यान पड़ गया बहुत दोनों में चाहिए तो बयान दे दिया था ना बना दे मेरा नाम ये तो जाने तो वेस्ट बना ले नहीं जाना पड़ा मैं चलना मलेशिया ਅਸੀਂ ਇਹ ਚੀਜ਼ਾਂ ਪਾਣੀਆਂ ਨੇ हाँ जी ਬੰਦਾ ਆਂਦਾ ਆਵਾਜ਼ ਬੰਦ ਨਹੀਂ ਹੁੰਦੀ ਮੈਂ ਹੋਏਗੀ ਆਵਾਜ਼ ਬੰਦ ਪਾਣੀ ਪੀਣ ਵਾਲਾ ਸਹੀ ਆ ਯਾਰ ਠੰਡਾ ਲਿਆ ਕੇ ਦੇ ਸਾਡੇ ਭਾ ਸੂਲ ਹੈ ਜੇ ਇਹਨੇ ਭਰਨਾ ਪਾਣੀ ਤੇ ਫਿਰ ਮੈਂ ਨਹੀਂ ਭਰਨਾ ਜੇ ਮੈਂ ਭਰਨਾ ਤੇ ਇਹਨੇ ਨਹੀਂ ਭਰਨਾ ਹੈ ਕਿਉਂ ਜੀ ਉਸਤਾਦ ਜੀ ਹਾਂਜੀ ਇਹ ਨਾਲ ਬੋਰ ਹੋਇਆ ਵੱਡਾ ਹੀ 5 ਫੁੱਟ 500 ਹੋਵੇ ਮੇਰੇ ਨਾਲ ਸਹੀ ਹੋ ਸਹੀ ਹੈ ਨਾ ਫਿਰ
ਸਾਬਤ ਅੱਛਾ ਉਹ ਦੋ ਚੇਂਜ ਬਕਸਾ ਦਾ ਲਾਮਾ ਦਾ ਪਿਆ ਜਾਏ ਉਹਦਾ ਜਾਂ ਵੀ ਲੱਭਦਾ ਨਹੀਂ ਕਰਨਾ ਕਰੋ ਯਾਰ ਚੰਗੇ ਬੰਦੇ ਤੁਸੀਂ ਸਪੋਰਟ ਹੀ ਨਹੀਂ ਕਰਦੇ ਹੌਲੀ ਵੀਡੀਓ ਬਣਾ ਤੈਨੂੰ ਹੈ ਮੇਰੀ ਸਲਾਈਡ ਕੱਢੀ ਉਹਦੀ ਹੈ ਹੀ ਦੇਵ ਇਹ ਹੈ ਤੋਂ ਦਾ ਸਾਹਮਣੇ ਵਾਲਾ ਆ ਹੈ आज हम ना जलाली ना किया तो क्या था मैं इन दोनों की लगवाता था सेटिंग करवा लो नहीं करवा दे ਤੋੜ ਨਾ ਕਰੀ पानी में लगा पानी पीना तो तुझे भी फोन कर